बीए पंजाबी ऑप्शनल दा सबक उदे विच अज असी कहानी पढ़ांगे शिवाज मलक होरां दी कहानी चुपशा। चुपशा कहानी दियां कई परतां ने ते ए जज्बाती अंदाज नाल बयान कीती गई कहानी है जिदे विच मरकजी किरदार जिहड़ा है ओ जज्बाती अंदाज नाल हमीदा ते सजावल जिहड़े ने ओ बयान किए गए ने और हमीदा जिहड़ी है ओ दुख भोग रही जिंदड़ी हंडारी सी उस नूं सजावल मिलदा है ते फिर अगे सजावल दे नाल किवें ओदा साथ वधदा है ते सजावल दे नाल ओदी मुलाकात किवें हुंदी है ए कहानी मुड़ तों ही खूबसूरत अंदाज नाल बयान कीती गई है। मन खिचवा अंदाज अजिहा है कि तजस्सुस जिहड़ा है ओ जिहड़ा शुरू तों शुरू हुंदा है ओ अखीर तक चलदा रहिंदा है। चुपशा दे हवाले नाल असीं मजीद गल्लां करदे रहांगे नाल नाल इहदे जिहड़े फनी खूबियां ने उस ते भी झात पावांगे। टेक्स्ट पढ़ने आ। ओए बोड़ो ओए हू, बोड़ो दा मतलब अपड़ो, पहुंचो छेती छेती आओ। ओए हू हू जिहड़ी आवाज है देन वास्ते, कूक कूक भी आवाज नूं कहिंदे ने, पुकार नूं कहिंदे ने, किसे दूर खलोते बंदे नूं पुकारना वास्ते भी कूकना। हवा विच हलोरे खांदी, हवा विच जिवें झूलदी होई सजावल दे कन्नी पई, सजावल दे कन्ना च आवाज पैंदी है कि कोई छेती छेती पुकार रहा कि छेती छेती अपड़ो, कोई एमरजेंसी है। जिवें जिहड़ा खूह वल पिया जांदा सी उहदे पैर आप महारे ही खलो गए, आप महारे खुद बखुद ही खलो गए ते उह कन्न ला के कूक सुनन लग पिया। उहने सुनिया कि आवाज किस साइड तों आ रही, किहड़ी तरफों आ रही है। कूक खतरे दी दस पांदी है, कूक दे विच कुरलाहट है, कुरलाना है, तड़प है ते उह खतरे दी दस पांदी है। इहनूं सुनना ते सत काम छड के भी तुरत बोलना, तुरत दा मतलब फौरन बोलना, उत्थे अपड़ना साडे पेंडू जीवन दा एक अत जरूरी अंग है। पेंडू जीवन, देहाती जीवन, जिहड़ा पिंडां दे विच जिंदगी गुजारन दा ढंग है उहदे हवाले नाल अत जरूरी, बहुत ही अहम अंग है, हिस्सा है। यानी इत्थे शायर जिहड़ा है, कहानीकार जिहड़ा है शिवाज मलक होरी, उह पेंडू जीवन दे उस अंग वल भी चार पांदे ने जिहड़े आपसी प्यार मुहब्बत सांझ विचार विचार वटांदरे नूं बड़ी उचेचता देंदे ने और फिर ओहदे नाल ही जीवन गुजार रहे ने। यानी उत्थों दी जिहड़ी ठेठ वसों दी अकासी है उह भी सानूं इस कहानी दे विच मिलदी है। मुढ एदा है उह इस तरह मन खिचवां है कि शुरू तों ही कारी नूं पढ़न वाले नूं अपने वल घेर लैंदा है। ऐसे कलंदरी बाबे दी कूक जापदी है। सजावल हुण अंदाजा लैंदा है कि यह आवाज कि दी, क्योंकि पिंड पिंड दे जिहड़ा जीवन है, कहानीकार ने पहले दस्सिया कि पिंड दे जीवन दी कहानी है ते जदों पिंड दा जीवन है ते उह पिंड दे तकरीबन सभी लोग एक दूजे नूं जानदे हुंदे ने, पछाणदे हुंदे ने, उहनां दी आवाज तक जिहड़ी उह पछाण लैंदे ने। सजावल ने सियानण दी कोशिश कीती, नाल ही उस आ रही आवाज वल पासे नजर मारी। सियानण कहिंदे ने पछाणन नूं, पछाण जाणा, पहचान करना, रिकगनाइज करना। लगदा ते कलंदरी बाबा है, हुण उह अपने आप नाल गल करदा है। लगदा ते कलंदरी बाबा है, निम वाली मसीत दे कोल खला वार पिया पांदा है, उहनूं उच्ची उच्ची पुकारदा पिया है। उस गवेड़ लाया, गवेड़ लाया दा मतलब अंदाजा लाया, यानी उसने एक अंदाजा लाया ते उधर ही तुर पिया ते पल विच उत्थे अपड़ पिया, उस थां ते चला गया। एक ही लम्हे अगले लम्हे कलंदरी बाबा घाबरिया होया सी, घाबरिया होया सी, परेशान सी, यानी कि बहुत ज्यादा घबराहट का शिकार सी। उस मसीत वाली खुई वल सैनत मारी, सैनत मारी, इशारा किया, यानी उस वल ध्यान दवाया जिथे ढेर सारे लोग खूह दुआले घेरा कती खलोते सन, यानी वह खूह के आल दुआले वह दायरा बना के खलोते हुए सन। हुण खूह दे विच की होया, खूह दे आल दुआले की होया है कि जिथे बहुत ज्यादा लोग कट्ठे हुए ने, सजावल चपदे उथे पुजा, मर्दां नालों जनानियां बोतियां सन। पुजा मतलब पहुंचिया, सजावल फौरन ही चपदे, फौरन ही जल्दी इकदम छेती नाल काली नाल उथे अपड़िया ते उथे वेख्या कि मर्द घट ते जनानियां बोतियां सन। सजावल नूं वेख के मासी रखी जिवें कुरलाई वे, वे सजावल पुत्रा हमीदा खूह विच डिग पई है। हुण इत्थे इको ही सत्र दे विच कहानीकार ने दो नवे किरदार लियांदे ने, मासी रखी ते हमीदा। मासी रखी हमीदा दे बारे तारुफ कराउंदी है
कि मासी रखी कुरला रही है, पुकार रही है, जिवें तड़प उहदी आवाज़ विच है। वह कह रही है कि हमीदा खूह विच डिग पई, यानी नवा करैक्टर एक आ गया, हमीदा जिहड़ी खूह विच डिग पई। हुण इह कौन है, किवें अगे कहानी नूं टोरेगी? वे कुछ कर लो, वह हथ मलमल वार पई पाउंदी सी, वे चारा करो नमाणी दा। नमाणी कहिंदे ने बेकस बेसहारा बेआसरा नूं, विचारी जी नूं, सजावल भीड़ चीरदा खूह दी मन टिकर अपड़िया, वह खूह दे अंदर तक जाके यानी उत्थे झात मारदा ते छाती मार के वेखिया, पानी दे कदी कदी हिलन दी आवाज आ रही सी, लोकां दे घेरा कत्तन नाल दिसदा ही कुछ नहीं सी। एक बन्नो एक सवानी आवाज सजावल दे कन्नी पई, एक सवानी दी आवाज आई, चंगी सी विचारी, ना किसे दी मंदी ना चंगी, हर वेले चुप। यानी इत्थे हुण एक सवानी दी जिहड़ी आवाज इंज लगदी कि उह जिवें दुनिया तो मायूस हो चुकी और उह समझदी है कि हमीदा जिहड़ी अंदर चली गई है उहदे वास्ते उह फेल माजी दा सीगा वरत रही है कि इहने चंगी सी विचारी कि फेल माजी वरत के उह मर गई होणी, खतम हो गई, हर वेले चुप रहिंदी सी। हुण इत्थे सानूं हमीदा दे किरदार दे हवाले नाल पता चलदा है कि हमीदा दे बारे मासी रखी जिहड़ी है उसनूं कह रही है विचारे नमाणी दा विचारा कर लो, ते नाल ही एक दूजी सवानी कहिंदी है कि ना कोई किसे नाल भैड़ा करदी सी ना कोई चंगा, हर वेले चुप रहिंदी सी। यानी उहदी करैक्टर दी दूजी खूबी आ गई कि चुप सी। सजावल दा दिल धड़कन लग पिया, उह मर गई है, सजावल ने जिवें अपने आप कोलों पुछिया। यानी इत्थे कहानीकार ने मुकालमाती अंदाज दे विच खुद कलामी जिहड़ी है उह रखी हुई है। पानी फिर हिलिया ते मासी रखी फिर तरला कीता, अर्ज कीती, मिन्नत कीती, समाजत कीती, वे पुत्तर कुड़ी मुक जाएगी तां कुछ करोगे? सजावल दे सामने हमीदा दा भोला भाला चुप चुपीता मुखड़ा पला खलार खलोता, दूजे पालों लज रही थले उतर रहा सी। ओ उस रस्सी नहीं जिहदे नाल कमंडल या कोई होर शै पानी भरन वास्ते भेजिया कढ़िया जा रहा, जिहदे च खूह चो पानी कढ़दे ने, उस रस्सी राही थले उतरिया। उत्ते खलोतियां सवानियां उहनूं दुआवां दे रहियां सन, उह थले अपड़ गया जिथे हमीदा छेकड़ले सावां ते सी, छेकड़ले सावां ते आखीरले सावां ते सी, ते उस वेख्या पर आखरां दा हनेरा सी, यानी अंतां दा हनेरा सी, आखरां दा हनेरा सी, कहानीकार ने वरती यानी अंतां दा बहुत ज्यादा हनेरा सी, कुछ ना लब्भा, नाले बंदा चानो हनेरे जावे ते उंजी कुछ नहीं लभदा। यानी कि इत्थे एक आम मुशाहिदा है कि जिवें तुसीं चानण तों बहुत ज्यादा चानण च नेड़े जाओ, तुहानूं कोई नज़र कुछ नज़र नहीं आंदा। इस करके झटकू उस अखां नूट लियां, अखां बंद कीतियां ताकि उस माहौल दे विच अपने आप नूं एडजस्ट करे। जदों फिर खोलियां ते उस वेख्या हमीदा सारी दी सारी पानी विच डुबी हुई है, यानी कि उह पानी दे विच डुब चुकी सी। बस उहदा सिर पानीओ बाहर है, वाल खुले होए ने, सिर पानीओ बाहर ने ते वाल उहदे खुले ने, खुले वालां उहदे सिर दुआले खिलर के एक घेरा जिहा बना दित्ता सी, जिहड़ा इंज लगदा सी जिवें किसी कमियां दे फुल नूं काला रंग दे दित्ता होवे। सजावल लज वाला हथ पक्का करके पानी विच उतर गया, उह पानी विच उतरिया ते उहदे वालां नूं करड़ा रुग भर के अपने वल खिंच लिया। करड़ा रुग भरना यानी बहुत ही सख्त शदीद किस्म दा ताकत वाला रुग भर के अपने वल खिंच लिया। हमीदा पानियों उत्ते आ के एक लम्मा सारा साह लिया ते नाल ही खंघन लग पई। इत्थे भी कहानीकार ने अपना मुशाहिदा वरत्या कि जदों पानी दे विच इंसान डुबदा है ते उदों जदों बाहर निकलदा है ते उहनूं एक लम्मा सारा साह आंदा है, फिर नाल खंघ आंदी है ताकि उह साह जिहड़ा है बाहर दे माहौल दे नाल उहनूं एडजस्ट हो जावे। सजावल ने उहदे लक नूं हथ पा के उहनूं सारा पानी उह बाहर कढ लिया। उह अधमई होई सी, यानी मदोश जी जिवें होई होवे, उहदी चुन्नी उहदे सिर ते सी ते बरीक कपड़े भिज के उहदे जुस्से नाल चिंबड़ गए सन। सजावल उहनूं इक जोर दा हलूणा दिता, उहनूं हलाया, उस अखां खोल लिया, उहदियां अखां लालो लाल सन। उहनूं इक जोर दी कंबणी आई जिहदे नाल सजावल भी हिल गया, पता नहीं किदों दी डिगी सी। हुण कुछ संभल गई सी, लम्मे लम्मे साह लैण तों मगरों उह लिस्सी जिही आवाज नाल बोली, लिस्सी जिही कमजोर जिही आवाज नाल बोली, मैनूं छड्ड दे। ते फिर अखां नूं उठलियां, फिर अखां उहने बंद कर लियां। सजावल उहदे मूंह वल वेख रिहा सी जिहदा रंग ठंड नाल कलखण ते सी, ते उस फिर एक हलूणा दिता, उहने फिर उसनूं हलाया। हमीदा होश कर, उहदा तालू चसण लग पिया, फिर किन्ने कु होते आए ने विचारी नूं, सजावल सोचिया। यानी उसने हुण उह सोच रिहा, उस दे विच हमदर्दी भी जा गई क्योंकि उसने उहनूं कोलों वेख्या। हमीदा फिर होश विच आई ते सजावल वल नहरी वट के बोली गुस्से च आ के,
ਜਿਵੇਂ ਉਹਨੂੰ ਬਹੁਤ ਹੀ ਇਹ ਚੀਜ਼ ਇਹ ਮਾਮਲਾ ਸਭ ਕੁਝ ਚੰਗਾ ਨਾ ਲੱਗਾ ਹੈ, ਮੈਨੂੰ ਛੱਡ ਦੇ, ਤੇ ਨਾਲ ਹੀ ਗੁੱਸੇ ਨਾਲ ਉਹਦੀ ਪੱਗੜ ਵੱਲ ਤੱਕਣ ਲੱਗ ਪਈ। ਉਹਦੀਆਂ ਅੱਖਾਂ ਵਿੱਚ ਕਦੀ ਤਰਲਾ ਵੀ ਆ ਜਾਂਦਾ ਸੀ। ਸਜਾਵਲ ਦਾ ਦਿਲ ਨਰਮ ਪੈ ਗਿਆ ਤੇ ਆਖਣ ਲੱਗਾ, ਹਮੀਦਾ ਤੂੰ ਡੁੱਬ ਚੱਲੀ ਸੈਂ, ਹਮੀਦਾ ਤੂੰ ਡੁੱਬ ਚੱਲੀ ਸੈਂ ਨਾ। ਉਹ ਹੋਰ ਵੀ ਰੋਹ ਨਾਲ ਪ੍ਰਗਤੀ, ਯਾਨੀ ਹੋਰ ਵੀ ਉਹ ਜਜ਼ਬਾਤੀ ਹੋ ਗਈ। ਮੈਂ ਆਪ ਡੁੱਬਣਾ ਚਾਹੁੰਦੀ ਹਾਂ, ਉਹ ਰੋਣ ਲੱਗ ਪਈ, ਮੈਨੂੰ ਸੁੱਟ ਦੇ ਪਾਣੀ ਵਿੱਚ, ਮੈਂ ਮੌਤ ਆਪ ਮੰਗੀ ਏ, ਮੈਨੂੰ ਮਰਨ ਦੇ, ਦੁਨੀਆ ਮੈਨੂੰ ਰਾਸ ਨਹੀਂ ਆਈ, ਮੇਰਾ ਇੱਥੇ ਕੋਈ ਨਹੀਂ, ਮੈਨੂੰ ਇੱਥੇ ਮਰਨ ਦੇ। ਇਸ ਡਾਇਲੋਗ ਦੇ ਵਿੱਚ ਹਮੀਦਾ ਦਾ ਪੂਰਾ ਕਿਰਦਾਰ, ਉਹਦੀ ਤਨਹਾਈ, ਉਹਦਾ ਇਕਲਾਪਾ, ਉਹਦੇ ਆਪਣੇ ਅੰਦਰ ਦੇ ਵਿਚਾਰ ਜਿਹੜੇ ਨਜ਼ਰ ਆਉਂਦੇ ਨੇ, ਇਕਲਾਫੇ ਨੂੰ ਬੜੀ ਖੂਬਸੂਰਤੀ ਦੇ ਨਾਲ ਬਿਆਨ ਕੀਤਾ। ਫਿਰ ਕਹਾਣੀ ਦੀ ਬੁਨਤਰ ਦੇਖੋ, ਕਹਾਣੀ ਦੇ ਵਿੱਚ ਤਜੱਸਸ ਜਿਹੜਾ ਹੈ ਉਹ ਹੱਦੋਂ ਵੱਧ, ਜਿਵੇਂ ਜਿਵੇਂ ਕਹਾਣੀ ਅਗਾਂਹ ਚੱਲਦੀ ਹੈ, ਕਹਾਣੀ ਦੇ ਵਿੱਚ ਤਜੱਸਸ ਜਿਹੜਾ ਹੈ ਉਹ ਵੱਧਦਾ ਜਾਂਦਾ ਹੈ। ਯਾਨੀ ਅੱਗੇ ਕੀ ਹੋਏਗਾ, ਅੱਗੇ ਕੀ ਹੋਏਗਾ, ਉਹ ਇੱਕ ਚੰਗਾ ਕਾਰੀ ਜਿਹੜਾ ਹੈ ਉਹ ਇਹੀ ਵੇਖਣਾ ਚਾਹੁੰਦਾ ਹੈ, ਔਰ ਇੱਕ ਚੰਗਾ ਕਹਾਣੀਕਾਰ ਜਿਹੜਾ ਹੈ ਉਹ ਆਪਣੇ ਫਨੀ ਤਕਾਜ਼ਿਆਂ ਦੇ ਨਾਲ ਨਾਲ ਕਹਾਣੀ ਦੇ ਵਿੱਚ ਤਜੱਸਸ ਨੂੰ ਅੱਗੇ ਰੱਖਦਾ ਹੈ। ਇਸ ਦੇ ਨਾਲ ਹਰ ਵਾਕਿਆ ਦੂਜੇ ਵਾਕਿਆ ਦੇ ਨਾਲ ਜੁੜਿਆ ਹੈ, ਜਿਹਨੂੰ ਰਵਾਨੀ ਤੇ ਤਸਲਸਲ ਕਹਿੰਦੇ ਨੇ। ਭਾਵੇਂ ਇਹ ਕਹਾਣੀ ਨੂੰ ਬਹੁਤ ਹੀ ਖੂਬਸੂਰਤੀ ਦੇ ਨਾਲ ਬਿਆਨ ਕੀਤਾ ਗਿਆ ਹੈ, ਪਰ ਇਹਦੇ ਵਿੱਚ ਰਵਾਨੀ ਤੇ ਤਸਲਸਲ ਦੇ ਦਾ ਜਿਹੜਾ ਅੰਗ ਹੈ ਉਹ ਇਸ ਤਰ੍ਹਾਂ ਬੰਨਿਆ ਗਿਆ ਹੈ ਕਿ ਉਸ ਨੂੰ ਜਿਵੇਂ ਕਿ ਸਵੈਟਰ ਬੁਣਦਾ ਉਸੇ ਤਰ੍ਹਾਂ ਉਹਨੂੰ ਬਾਰ ਬਾਰ ਬੁਣਿਆ ਗਿਆ, ਉਹਨੂੰ ਜੋੜਿਆ ਗਿਆ, ਔਰ ਹਰ ਚੀਜ਼ ਜਿਹੜੀ ਹੈ, ਹਰ ਗੱਲ ਜਿਹੜੀ ਹੈ ਉਹ ਦੂਜੇ ਨਾਲ ਜੁੜੀ ਹੋਈ ਹੈ। ਉਹਦੀਆਂ ਡੁਸਕੀਆਂ ਵਿੱਚੋਂ ਅੰਤਾਂ ਦਾ ਦਰਦ ਪਿਆ ਡੁੱਲਦਾ ਸੀ। ਇੱਥੇ ਕਹਾਣੀਕਾਰ ਨਫਸਿਆਤੀ ਜਾਇਜ਼ਾ ਵੀ ਲੈ ਰਿਹਾ, ਕਿਰਦਾਰਾਂ ਦਾ ਨਫਸਿਆਤੀ ਔਰ ਅੰਦਰ ਦੀ ਜਿਹੜੀ ਸੋਚ ਹੈ, ਜਿਹੜੀ ਅੰਦਰ ਦੀ ਚਾਹਤ ਹੈ, ਉਹ ਵੀ ਉਹ ਕਹਾਣੀਕਾਰ ਦੱਸਦਾ ਪਿਆ ਹੈ। ਉਹ ਫਿਰ ਕੰਬੀ ਤੇ ਉਹਨੂੰ ਦੰਦਨ ਪੈ ਗਈ, ਯਾਨੀ ਉਹਦਾ ਸਾਹ ਜਿਵੇਂ ਰੁਕ ਗਿਆ, ਯਾਨੀ ਕਿ ਉਹ ਬੇਹੋਸ਼ ਹੋ ਗਈ, ਦੰਦਨ ਪੈ ਗਈ ਉਹਨੂੰ। ਸਜਾਵਲ ਘਾਬਰ ਗਿਆ ਤੇ ਚੱਟ ਸਿਰ ਦੇ ਪਟਕੇ ਨਾਲ ਉਹਨੂੰ ਲੱਜ ਨਾਲ ਕੱਸ ਕੇ ਲੱਜ ਨਾਲ ਜ਼ੋਰ ਨਾਲ ਬੰਨ ਦਿੱਤਾ। ਲੱਜ ਸੁੰਗਣ ਲੱਗ ਪਈ ਤੇ ਹਮੀਦਾ ਉੱਤੇ ਚਲੇ ਗਈ, ਯਾਨੀ ਉਸ ਰੱਸੀ ਨਾਲ ਬੰਨ ਕੇ ਤੇ ਉਹਨੂੰ ਉੱਤੇ ਉੱਤੇ ਨੂੰ ਭੇਜਣਾ ਸ਼ੁਰੂ ਕਰਤਾ, ਤਾਂ ਕਿ ਉਹ ਬਾਹਰ ਨਿਕਲੇ ਤੇ ਉਹ ਬਾਹਰ ਦੇ ਮਾਹੌਲ ਦੇ ਨਾਲ ਆਪਣੇ ਆਪ ਨੂੰ ਜਿਹੜਾ ਉਹ ਠੀਕ ਕਰ ਲਵੇ, ਉਹਦਾ ਸਾਹ, ਉਹਦਾ ਆਕਸੀਜਨ ਦੀ ਜਿਹੜੀ ਘਾਟ ਹੋਈ ਉਹ ਠੀਕ ਹੋ ਜੇ। ਹਮੀਦਾ ਦਾ ਭਰਾ ਇੰਨੇ ਚਿਰ ਨੂੰ ਸ਼ਹਿਰੋਂ ਪਰਤ ਆਇਆ ਸੀ, ਉਹ ਹਮੀਦਾ ਨੂੰ ਘਰੇ ਲੈ ਗਿਆ। ਲੱਜ ਫੇਰ ਆਈ ਤੇ ਸਜਾਵਲ ਬਾਹਰ ਆ ਗਿਆ। ਹਰ ਪਾਸਿਓਂ ਸਜਾਵਲ ਨੂੰ ਸ਼ਾਬਾਸ਼ ਮਿਲੀ, ਯਾਨੀ ਕਿ ਹਰ ਕੋਈ ਉਹਦੇ ਤੇ ਖੁਸ਼ ਸੀ। ਯਾਨੀ ਇੱਥੇ ਇੱਕ ਕਹਾਣੀਕਾਰ ਜਿਹੜਾ ਹੈ ਉਹ ਆਪਣੇ ਆਲ ਦੁਆਲੇ ਨੂੰ ਵੀ ਨਾਲ ਬਿਆਨ ਕਰਦਾ ਪਿਆ ਕਿ ਕਿਵੇਂ ਲੋਕੀ ਉਹਦੇ ਤੇ ਖੁਸ਼ ਹੋ ਰਹੇ ਨੇ। ਉਸਨੇ ਇੱਕ ਬੜੀ ਤਾਕਤ ਵਾਲਾ, ਹਮ ਬਹਾਦਰੀ ਵਾਲਾ ਕੰਮ ਕੀਤਾ, ਉਹਦੀ ਬੜੀ ਤਾਰੀਫ ਕੀਤੀ ਗਈ। ਮਾਸੀ ਰੱਖੀ ਨੇ ਉਹਦਾ ਮੂੰਹ ਸਿਰ ਚੁੰਮਿਆ, ਕਲੰਦਰੀ ਬਾਬੇ ਨੇ ਉਹਦੀ ਕੰਡ ਥਾਪੜੀ, ਤੇ ਪਿੰਡ ਦੇ ਜਵਾਨਾਂ ਉਹਦੇ ਵੱਲ ਰਸ਼ਕ ਦੀ ਨਜ਼ਰ ਨਾਲ ਵੇਖਣ ਲੱਗ ਪਈ। ਯਾਨੀ ਕਿ ਉਹਨੇ ਚੰਗਾ ਕੰਮ ਕੀਤਾ ਸੀ, ਔਰ ਸਾਰੇ ਸੋਚ ਰਹੇ ਸੀ ਕਾਸ਼ ਕਿ ਅਸੀਂ ਵੀ ਉਂਝ ਦਾ ਕੰਮ ਕਰ ਸਕਦੇ। ਹਮੀਦਾ ਬਚ ਗਈ ਮੌਤ ਦੇ ਜ਼ਾਲਮ ਹੱਥਾਂ ਤੋਂ, ਉਹ ਬਿਲਕੁਲ ਵੱਲ ਹੋ ਗਈ, ਸਿਹਤਮੰਦ ਹੋ ਗਈ। ਸਜਾਵਲ ਨੇ ਗਵੇੜ ਲਾਇਆ, ਅੰਦਾਜ਼ਾ ਲਾਇਆ ਕਿ ਹਮੀਦਾ ਅੱਗੇ ਨਾਲੋਂ ਕੁਝ ਬਦਲ ਗਈ ਹੈ। ਉਹ ਹੁਣ ਇੱਥੇ ਨਫਸਿਆਤੀ ਤੌਰ ਤੇ ਔਰ ਜਜ਼ਬਾਤੀ ਤੌਰ ਤੇ ਤੁਸੀਂ ਦੇਖਣਾ, ਕਹਾਣੀ ਦੀ ਜਿਹੜੀ ਬੁਨਤਰ ਹੈ ਔਰ ਕਹਾਣੀ ਦੇ ਕਿਰਦਾਰਾਂ ਦੇ ਵਿੱਚ ਜਿਹੜਾ ਬਦਲਾਅ ਹੈ, ਉਸ ਵਾਕਿਆ ਤੋਂ ਬਾਅਦ ਉਹ ਕਿਵੇਂ ਅੱਗੇ ਤੁਰਦਾ ਹੈ, ਉਹਦੀ ਉਦਾਸੀ ਵਿੱਚ ਕੁਝ ਘਾਟ ਆ ਗਈ। ਪਰ ਕਿਸੇ ਵੇਲੇ ਉਹ ਅੱਗੇ ਕੋਲੋਂ ਵੀ ਵੱਧ ਉਦਾਸ ਜਾਪਦੀ ਹੈ ਲੱਗਦੀ ਹੈ। ਨਾਲ ਜਦੋਂ ਉਹਨੂੰ ਉਹਦੇ ਕੋਲੋਂ ਲੰਘਦੀ ਹੈ ਤੇ ਸੁੰਗੜ ਜੀ ਜਾਂਦੀ ਹੈ। ਖਬਰੇ ਇਸ ਕਰਕੇ ਸਜਾਵਲ ਕੋਲ ਉਹਦਾ ਭੇਤ ਸੀ, ਉਹ ਮਰਨਾ ਕਿਉਂ ਚਾਹੁੰਦੀ ਸੀ? ਇਹ ਸਵਾਲ ਸਜਾਵਲ ਦੇ ਸਿਰ ਵਿੱਚ ਕਿੱਲ ਵਾਂਗੂ ਠੁਕਿਆ ਹੋਇਆ ਸੀ। ਉਹਨੂੰ ਕੀ ਦੁੱਖ ਹੈ ਉਹ ਸੋਚਦਾ, ਪਰ ਕੋਈ ਉਗ ਸੁਗ ਨਾ ਆਉਂਦੀ, ਪਰ ਕੋਈ ਉਹਦਾ ਜਵਾਬ ਨਾ ਮਿਲਦਾ, ਕੋਈ ਉਹ ਸਮਝ ਨਾ ਸਕਦਾ। ਇੱਕ ਅਜਿਹੀ ਅੜੋਣੀ ਸੀ, ਨਾ ਹੱਲ, ਪਚੀਦਾ ਸਵਾਲ ਸੀ, ਗੁੰਝਲ ਸੀ, ਜਿਹਨੂੰ ਹਮੀਦਾ ਬਿਨਾਂ ਕੋਈ ਵੀ ਹੱਲ ਨਹੀਂ ਸੀ ਕਰ ਸਕਦਾ। ਉਸ ਕਈ ਵਾਰ ਇਸ ਖਿਆਲ ਨੂੰ ਮਨੋ ਵਸਾਰਨ ਦੀ ਕੋਸ਼ਿਸ਼ ਕੀਤੀ, ਮਨੋ ਵਸਾਰਨਾ ਯਾਨੀ ਆਪਣੇ ਦਿਲ ਤੋਂ ਲਾਹਣ ਦੀ, ਭੁੱਲਣ ਦੀ, ਯਾਨੀ ਕੋਸ਼ਿਸ਼ ਕੀਤੀ ਕਿ ਉਹ ਇਸ ਗੱਲ ਨੂੰ ਭੁੱਲ ਜਾਏ, ਇਸ ਜਿਹੜੀ ਉਹ ਵਾਕਿਆ ਹੋਇਆ ਸੀ ਉਸਨੂੰ ਭੁੱਲ ਜਾਏ, ਪਰ ਇੰਝ ਨਾ ਕਰ ਸਕਿਆ। ਉਸ ਕਈ ਵਾਰੀ ਸੋਚਿਆ ਕਿ ਉਹ ਕਿਉਂ ਕਿਸੇ ਦੇ ਕੱਖਾਂ ਵਿੱਚ ਪਿਆ ਸੜਦਾ ਹੈ, ਪਰ ਇਹ ਤੇ ਉਹਨੂੰ ਆਪਣੇ ਹੀ ਕੱਖ ਪਏ ਜਾਪਦੇ ਸਨ। ਉਹ ਖੁਦਕੁਸ਼ੀ ਕਿਉਂ ਕਰਨਾ ਚਾਹੁੰਦੀ ਸੀ? ਵੱਲ ਕੇ ਉਹਦਾ ਧਿਆਨ ਇੱਧਰ ਜਾਂਦਾ। ਇਹ ਇੱਕ ਬੁਝਾਰਤ ਸੀ ਜਿਹਦੀ ਬੁਝਣੀ ਉਹਦੇ ਕੋਲ ਨਹੀਂ ਸੀ। ਇਸ ਲਈ ਉਸ ਅੱਜ ਇਹ ਮਸਾ ਪਕਾਇਆ, ਮਤਲਬ ਪ੍ਰੋਗਰਾਮ ਬਣਾਇਆ, ਮਨਸੂਬਾ ਬਣਾਇਆ। ਖਿਆਲ ਆਇਆ ਉਸਨੂੰ ਕਿ ਉਹ ਹਮੀਦਾ ਕੋਲ ਸਭ ਕੁਝ ਪੁੱਛ ਲਏਗਾ, ਪਰ ਮੁੜ ਉਹਦੇ ਅੰਦਰੋਂ ਇਹ ਆਵਾਜ਼ ਵੀ ਪਈ ਆਉਂਦੀ ਸੀ, ਉਹ ਕੌਣ ਹੈ ਤੇਰੀ, ਤੂੰ ਕੌਣ ਹੈ ਪੁੱਛਣ ਵਾਲਾ, ਲੋਕ ਕੀ ਆਖਣਗੇ। ਉਹ ਸ਼ਰਮਿੰਦਾ ਜਿਹਾ ਹੋ ਗਿਆ, ਪਰ ਚਾਟੀ ਉਹਦੇ ਸਾਉ ਮਨ ਨੇ ਇਹਦਾ ਉਪਾਅ ਕਰ ਲਿਆ। ਸਾਉ ਮਨ ਯਾਨੀ ਕਿ ਨੇਕ, ਸ਼ਰੀਫ, ਮੁਅੱਜ਼ਜ਼,
मन ने उपा कर लिया यानी एदा हल कर लिया। हुण तुसीं देखो इत्थे जिहड़ी मुआशरती हकीकत उह वी दस रहा कि लोक की आखणगे, तू कौन है पुछण वाला, वह कौन है तेरी, इह जिहड़े सवाल नहीं उह पुछदा पिया अपने मन तो अपने आप तो, और इहदे विच उह मुआशरती अकासी और मुआशरे का डर जिहड़ा है, मुआशरे की जिहड़ी सोच है, मुआशरे का जिहड़ा रंग है, वह भी इहदे विच सानूं नजर आंदा है। नेकी करन लई जान पछाण जरूरी नहीं होंदी, जे तेरे उदम नाल हिम्मत नाल हौसले नाल एक हयाती बचदी है ते खट लै नेकी, कर लै उदम, मैं जरूर पुछांगा। उह सच फैसला कर लिया सी, उह टेर चिर तों इहनां वहिणां विच पिया सी, उह खूह ते पए पठे दी मंजी ते निसल हो गया, लम्मा पै गया, सीधा लम्मा पै गया, अपनी थकावट लाहण वास्ते जदों इंसान लेटदा तो निसल हो जाना। ਉਧਰੋਂ ਹਮੀਦਾ ਭਰਾ ਦਾ ਛਾਹ ਵੇਲਾ ਲੈ ਕੇ ਲੰਘੀ, ਉਹਦੇ ਵਾਸਤੇ ਖਾਣਾ ਲੈ ਕੇ ਲੰਘੀ, ਉਹ ਕਸੇਲਾ ਹੋ ਗਿਆ ਤੇ ਅੱਧੀਆਂ ਅੱਖਾਂ ਨੋਟ ਕੇ, ਯਾਨੀ ਇੰਝ ਜਿਵੇਂ ਉਹ ਸੁੱਤਾ ਹੈ ਜਾਂ ਜਿਵੇਂ ਉਹ ਲੇਟਿਆ ਹੈ, ਪਰ ਉਹਨੂੰ ਨਾਲ ਵਾਲੇ ਨੂੰ ਲੱਗੇ, ਸਾਹਮਣੇ ਵਾਲੇ ਨੂੰ ਲੱਗੇ, ਟਕੋਲ ਟੁਰਨ ਵਾਲੇ ਨੂੰ ਲੱਗੇ ਕਿ ਉਹ ਜਿਵੇਂ ਗੂੜੀ ਨੀਂਦਰ ਸੁੱਤਾ ਹੈ, ਤੇ ਅੱਧੀਆਂ ਅੱਖਾਂ ਨੋਟ ਕੇ ਉਹਨੂੰ ਆਂਦੀ ਨੂੰ ਵੇਖਦਾ ਰਿਹਾ। ਹਮੀਦਾ ਖੂਹ ਕੋਲ ਪੁੱਜ ਕੇ ਖਲੋ ਗਈ, ਗੜਵਾ ਚੰਗੇਰ ਰੱਖੇ ਤੇ ਖੂਹ ਗਿੜਨ ਦਾ ਚਾਰਾ ਕਰਨ ਡਹਿ ਪਈ, ਪਰ ਖੂਹ ਜ਼ਰਾ ਭਾਰਾ ਸੀ, ਨਾ ਗਿੜਿਆ। ਸਜਾਵਲ ਹੌਲੀ ਜੀ ਉੱਠਿਆ ਤੇ ਉਹਦੇ ਕੋਲ ਜਾ ਕੇ ਕਹਿਣ ਲੱਗਾ, ਹਮੀਦਾ ਦਾ ਰੰਗ ਉੱਡ ਗਿਆ। ਉਹ ਸਜਾਵਲ ਨੂੰ ਵੇਖ ਕੇ ਨੀਵੀਂ ਪਾ ਲਈ। ਸਜਾਵਲ ਆਖਣ ਲੱਗਾ, ਹਮੀਦਾ ਇਹ ਪਾਣੀ ਬੜਾ ਮੌਜੀ ਹੁੰਦਾ ਹੈ, ਆਪਣੀ ਮੌਜ ਦਾ ਮਾਲਕ, ਜੀ ਕਰੇ ਤੇ ਤਰਦਿਆਂ ਨੂੰ ਡੋਬ ਦਿੰਦਾ ਹੈ ਤੇ ਮਨ ਵਿੱਚ ਆਵੇ ਤੇ ਡੁੱਬਦਿਆਂ ਨੂੰ ਤਾਰ ਦਿੰਦਾ ਹੈ। ਅੱਜ ਤੈਨੂੰ ਕੀ ਕੰਮ ਪੈ ਗਿਆ ਹੈ, ਇਹਦੇ ਗੋਚਰਾ, ਇਹਦੇ ਖਿਆਲ, ਇਹਦੀ ਸੋਚ ਦੇ ਵਿੱਚ ਤੈਨੂੰ ਕੀ ਕੰਮ ਪੈ ਗਿਆ। ਹਮੀਦਾ ਨੇ ਨੀਵੀਂ ਪਾਈ ਹੋਈ ਸੀ, ਉਹਦਾ ਮੁਖੜਾ ਗੁਲਾਬ ਦੀ ਸਜਰੀ ਪੱਤੀ ਬਣ ਗਿਆ। ਕਹਿਣ ਲੱਗੀ, ਮੈਂ ਇਹਦੇ ਕੋਲੋਂ ਇਹ ਵੀ ਪੁੱਛਣ ਆਈ ਹਾਂ ਕਿ ਜੇ ਕੋਈ ਤੇਰੀ ਗੋਦੀ ਵਿੱਚ ਪਨਾਹ ਲੈਣਾ ਚਾਹੇ ਤੇ ਤੂੰ ਪੱਲਾ ਕਿਉਂ ਲੇਟ ਲੈਣਾ ਹੈ। ਸਜਾਵਲ ਨੇ ਖੂਹ ਦੀ ਨਿਸਾਰ ਤੇ ਨਜ਼ਰਾਂ ਗੜ ਦਿੱਤੀਆਂ ਤੇ ਆਖਿਆ, ਚੱਲੀਏ, ਇਸ ਨੁਮਾਣੇ ਮਿੱਟੀ ਨੂੰ ਕੀ ਪਨਾਹ ਦੇਣੀ ਹੈ, ਐਸੇ ਆਪ ਮਿੱਟੀ ਵਿੱਚ ਪਨਾਹ ਲਈ ਬੈਠਾ ਹੈ। ਬਹੁਤ ਹੀ ਖੂਬਸੂਰਤ, ਯਾਨੀ ਕਿ ਇੱਥੇ ਹਯਾਤੀ ਦਾ ਫਲਸਫਾ ਜਿਹੜਾ ਹੈ ਉਹ ਕਹਾਣੀਕਾਰ ਦੱਸਦਾ ਪਿਆ ਹੈ ਕਿ ਇਹਨੇ ਮਿੱਟੀ ਨੂੰ ਕੀ, ਮਿੱਟੀ ਤੋਂ ਮੁਰਾਦ ਇੱਥੇ ਇਨਸਾਨ ਹੈ। ਹਮੀਦਾ ਚੁੱਪ ਸੀ ਤੇ ਖੂਹ ਦੀ ਨਿਸਾਰ ਵੱਲ ਵੇਖ ਰਹੀ ਸੀ। ਸਜਾਵਲ ਨੇ ਖੂਹ ਗੇੜਨਾ ਸ਼ੁਰੂ ਕਰ ਦਿੱਤਾ। ਹਮੀਦਾ ਬੁੱਕਾਂ ਨਾਲ ਪਾਣੀ ਪੀਣ ਲੱਗ ਪਈ। ਸਜਾਵਲ ਉਹਨੂੰ ਪਾਣੀ ਪੀਂਦੀ ਨੂੰ ਵੇਖਦਾ ਰਿਹਾ। ਹਮੀਦਾ ਵੀ ਕਿਸੇ ਵੇਲੇ ਸਜਾਵਲ ਨੂੰ ਵੇਖ ਲੈਂਦੀ। ਪਾਣੀ ਪੀ ਕੇ ਉਹ ਗੜਵਾ ਚੰਗੇਰ ਚੁੱਕ ਕੇ ਜਾਣ ਹੀ ਲੱਗੀ ਸੀ ਕਿ ਸਜਾਵਲ ਨੇ ਆਖਿਆ, ਰੱਤਾ ਕੋ ਬਹਿ ਜਾ ਹਮੀਦਾ, ਦਮ ਲੈ ਲੈ, ਸਾਹ ਲੈ ਲੈ। ਉਹ ਜਿਵੇਂ ਅੱਗੇ ਹੀ ਚਾਹੁੰਦੀ ਸੀ ਠਹਿਰ ਗਈ। ਦੋਵੇਂ ਪੱਠੇ ਦੀ ਮੰਜੀ ਨੇ ਤੇ ਬਹਿ ਗਏ ਕੋਲ ਕੋਲ, ਦੋਵੇਂ ਚੁੱਪ, ਬਿਲਕੁਲ ਚੁੱਪ, ਇੱਕ ਦੂਜੇ ਦੀ ਬੋਲਣ ਦੀ ਉਡੀਕ ਵਿੱਚ। ਸਜਾਵਲ ਨੇ ਸੋਚਿਆ, ਇਹ ਤੇ ਅੱਗੇ ਚੁੱਪ ਛਾਏ। ਹੁਣ ਤੁਹਾਨੂੰ ਸਮਝ ਆ ਗਈ ਹੋਣੀ ਹੈ ਕਿ ਇਸ ਕਹਾਣੀ ਦਾ ਜਿਹੜਾ ਸਰਨਾਮਾ ਹੈ ਉਹ ਚੁੱਪ ਛਾ ਕਿਉਂ ਹੈ, ਕਿਉਂਕਿ ਉਹ ਹਮੀਦਾ ਚੁੱਪ ਚੁੱਪ ਰਹਿੰਦੀ ਸੀ ਔਰ ਆਪਣੇ ਅੰਦਰ ਨੂੰ ਜਿਹੜੀ ਫਰੋਲਦੀ ਰਹਿੰਦੀ ਸੀ। ਮੈਂ ਆਪ ਹੀ ਗੱਲ ਹਲਾਵਾਂ, ਉਸ ਗੱਲ ਛੇੜੀ, ਹਮੀਦਾ ਮੈਨੂੰ ਸਮਝ ਨਹੀਂ ਆਉਂਦੀ ਵੀ ਇਸ ਜੋਬਨੇ ਵਿੱਚ ਤੇਰਾ ਸੁਭਾਅ, ਜੋਬਨੇ ਵਿੱਚ ਯਾਨੀ ਇਸ ਭਰਪੂਰ ਜਵਾਨੀ ਵਿੱਚ ਤੇਰੀ ਬੁਲਾਰੀ ਵਿੱਚ ਮਯੂਸੀ ਕਿਉਂ, ਤੇਰੀ ਗੱਲਬਾਤ ਵਿੱਚ ਇੰਨੀ ਮਯੂਸੀ, ਇੰਨਾ ਦੁੱਖ ਕਿਉਂ ਹੈ, ਆਖਰ ਕੀ ਗੱਲ ਹੈ, ਤੈਨੂੰ ਕੀ ਦੁੱਖ ਹੈ। ਉਹ ਇੱਕੋ ਸਾਏ, ਇੱਕੋ ਹੀ ਜਿਹੜੀ ਡਗਰ ਵਿੱਚ, ਇੱਕੋ ਹੀ ਲਾਈਨ ਦੇ ਵਿੱਚ, ਇੱਕੋ ਹੀ ਸਤਰ ਦੇ ਵਿੱਚ ਉਹ ਤੇਜ਼ੀ ਨਾਲ ਬੋਲ ਗਿਆ, ਸਭ ਕੁਛ ਆ ਗਿਆ ਤੇ ਫਿਰ ਉਹਦੇ ਮਿੱਟੇ ਬੁੱਲਾਂ ਵੱਲ ਵੇਖਣ ਲੱਗ ਪਏ। ਯਾਨੀ ਉਹਨੇ ਆਪਣੇ ਬੁੱਲ ਜਿਹੜੇ ਨੇ ਉਹ ਬੰਦ ਕੀਤੇ ਨੇ, ਚੁੱਪੇ, ਉਹ ਸੀਤੇ ਹੋਏ ਸਨ। ਫਿਰ ਅਚਨਚੇਤੀ ਉਹ ਫੜਕਣ ਲੱਗ ਪਏ, ਫਿਰ ਉਹ ਬੋਲਣ ਲੱਗ ਪਏ। ਹਮੀਦਾਂ ਦੇ ਮੁਖੜੇ ਦਾ ਰੰਗ ਬਦਲ ਗਿਆ, ਸਜਾਵਲ ਘਬਰਾ ਗਿਆ। ਹਮੀਦਾਂ ਦੇ ਨੈਣਾਂ ਵਿੱਚੋਂ ਦੋ ਅੱਥਰੂ ਉਹਦੇ ਮਲਮਲ ਦੇ ਦੁਪੱਟੇ ਤੇ ਤ੍ਰਿਪ ਤ੍ਰਿਪ ਡਿੱਗ ਕੇ ਦੋ ਕਸਮੈਲੇ ਜੇ ਦਾਗ ਪੈ ਗਏ। ਅੱਥਰੂ ਇੱਕ ਦੂਜੇ ਦਾ ਪਿੱਛਾ ਕਰਨ ਲੱਗ ਪਏ। ਗਲੇਡੂ ਭਰ ਕੇ ਉਹ ਬੋਲੀ, ਗਲੇਡੂ ਭਰ ਕੇ ਯਾਨੀ ਅੱਖਾਂ ਵਿੱਚ ਜਿਵੇਂ ਹੰਝੂ ਹੀ ਆ ਗਏ ਹੋਣ ਉਹਦੇ ਪੂਰੇ। ਉਹ ਸਜਾਵਲ, ਮੈਂ ਬੜੀ ਦੁਖੀ ਹਾਂ, ਮੇਰੇ ਦੁੱਖਾਂ ਦੇ ਬਾਰੂਦ ਨੂੰ ਅੱਗ ਨਾ ਵਿਖਾ, ਇਹ ਸਾਨੂੰ ਦੋਵਾਂ ਨੂੰ ਸਾੜ ਦੇਵੇਗਾ। ਪਰ ਦੁੱਖ ਦੱਸਿਆਂ ਤੇ ਭਾਰ ਹੌਲਾ ਹੁੰਦਾ ਹੈ, ਹਮੀਦਾ ਦੱਸ ਤੇ ਸਹੀ, ਸਜਾਵਲ ਨੇ ਜ਼ੋਰ ਦਿੱਤਾ। ਉਹ ਚੁੱਪ ਰਹੀ ਤੇ ਅੱਥਰੂ ਇੱਕ ਦੂਜੇ ਦਾ ਪਿੱਛਾ ਕਰਦੇ ਰਹੇ। ਸਜਾਵਲ ਨੇ ਉਹਨਾਂ ਨੂੰ ਉਹਦੇ ਦੁਪੱਟੇ ਵਿੱਚ ਜਜ਼ਬ ਕਰਦਿਆਂ ਆਖਿਆ, ਚੱਲੀਏ, ਦੁੱਖਾਂ ਨੂੰ ਅੱਖਾਂ ਨੀ ਮੂੰਹ ਰਾਹੀਂ ਕੱਢੀਦਾ ਹੈ, ਤੇ ਜਿਹਦੇ ਕੋਲ ਮੂੰਹ ਹੀ ਨਾ ਹੋਵੇ, ਜਿਹਦਾ ਮੂੰਹ ਕਿਸੇ ਖੋਲਿਆ ਹੋਵੇ, ਉਹ ਕੀ ਕਰੇ। ਯਾਨੀ ਇੱਥੇ ਸਾਨੂੰ ਇਹ ਸਮਝ ਆਉਂਦੀ ਹੈ ਕਿ ਹਮੀਦਾ ਦੇ ਅੰਦਰ ਕੋਈ ਵੱਡਾ ਦੁੱਖ ਹੈ, ਤਕਲੀਫ਼ ਹੈ, ਪਰੇਸ਼ਾਨੀ ਹੈ, ਜਿਹਦੇ ਵਜ੍ਹਾ ਤੋਂ ਉਸਨੇ ਚੁੱਪ ਸਾਧ ਲਈ ਹੈ।
ਉਹ ਜੀ ਤੇ ਰਹੀਏ ਪਰ ਉਹਦੇ ਅੰਦਰ ਦਾ ਜਿਹੜਾ ਦੁੱਖ ਹੈ ਉਹਨੂੰ ਕੋਈ ਨਹੀਂ ਵੰਡਣ ਵਾਲਾ। ਔਰ ਉਹ ਸਾਰੇ ਦੁੱਖ ਸਜਾਵਲ ਜਾਣਨਾ ਚਾਹੁੰਦਾ, ਸਜਾਵਲ ਇਸ ਲਈ ਉਹਨੂੰ ਵਾਰ ਵਾਰ ਕਹਿੰਦਾ। ਸਜਾਵਲ ਤੇ ਇਹ ਵੀ ਕਿਸੇ ਵੇਲੇ ਰੁਸ ਜਾਂਦੇ ਨੇ, ਹਮੀਦਾ ਰੋਈ ਜਾਂਦੀ ਸੀ, ਸਜਾਵਲ ਉਹਦੇ ਅਥਰੂ ਪੂੰਜੀ ਜਾਂਦਾ ਸੀ। ਹਮੀਦਾ ਸਜਾਵਲ ਦੀ ਝੋਲੀ ਵਿੱਚ ਡਿੱਗ ਪਈ, ਉਹ ਰੋਂਦੀ ਰਹੀ, ਉਹ ਦਲਾਸੇ ਦਿੰਦਾ ਰਿਹਾ ਤੇ ਔੜਕ ਅਥਰੂ ਰੁਸ ਗਏ। ਔੜਕ ਤੁਮ ਰਾਜ ਆਖਿਰਕਾਰ, ਔੜਕ ਦਾ ਮਤਲਬ ਹੈ ਆਖਿਰਕਾਰ। ਉਹ ਨਿਮੋ ਚਾਨ ਹੋ ਕੇ ਸਜਾਵਲ ਵੱਲ ਵੇਖਣ ਲੱਗ ਪਈ, ਥੋੜੀ ਜਿਹੀ ਸ਼ਰਮਿੰਦਾ, ਜਿਵੇਂ ਜਿਹੜਾ ਪਿਆਰ ਭਰੀਆਂ ਨਜ਼ਰਾਂ ਨਾਲ ਉਹਦੇ ਵੱਲ ਤੱਕ ਰਿਹਾ ਸੀ, ਯਾਨੀ ਸ਼ਰਮ ਨਾਲ ਲੱਜ ਨਾਲ ਉਹਦੇ ਵੱਲ ਵੇਖ ਰਹੀ ਹੈ। ਸਾਰੀ ਹਯਾਤੀ ਹਮੀਦਾ ਨੂੰ ਇਹਨਾਂ ਨਜ਼ਰਾਂ ਨਾਲ ਕਿਸੇ ਨਹੀਂ ਤੱਕਿਆ, ਆਪ ਮੁਹਾਰੇ ਉਹਦੇ ਮੂੰਹ ਵਿੱਚ ਜੀਭ ਪੈ ਗਈ ਤੇ ਆਪਣੀ ਵਾਰਤਾ ਕਹਾਣੀ, ਆਪਣੀ ਗੱਲਬਾਤ, ਆਪਣੀ ਤੇ ਜਿਹੜੀ ਬੀਤੀ ਦਾਸਤਾਨ ਸਜਾਵਲ ਨੂੰ ਸੁਣਾਉਣ ਲੱਗੀ। ਭਈ ਜਦੋਂ ਆਪਣੇ ਭਰਾ ਤੇ ਭਰਜਾਈ ਦਾ ਨਾਂ ਲੈਂਦੀ, ਉਹਦੇ ਚਿਹਰੇ ਦਾ ਰੰਗ ਹਲਦੀ ਹੋ ਜਾਂਦਾ, ਦੁੱਖ ਭਰਿਆ ਹੋ ਜਾਂਦਾ, ਯਾਨੀ ਉਹਦਾ ਵਜੂਦ ਹੀ ਜਿਵੇਂ ਦੁੱਖ ਭਰਿਆ। ਦੁੱਖੀ ਤਕਲੀਫ ਜਿਹੜੀ ਉਹਨੂੰ ਮਿਲੀ ਸੀ ਮਾਪੇ ਮਰਨ ਪਿੱਛੋਂ, ਉਹਨਾਂ ਦੇ ਪਰਨੇ ਜੋ ਪੈ ਗਈ ਸੀ, ਪਰਨੇ ਪੈ ਜਾਣਾ ਯਾਨੀ ਮੁਰਾਦ ਹੈ ਕਿ ਉਹਨਾਂ ਦੇ ਰਹਿਮ ਕਰਮ ਉੱਤੇ ਪੈ ਜਾਣਾ। ਉਹ ਜਿਹੜੇ ਉਹਦੇ ਕੋਲੋਂ ਨੌਕਰਾਂ ਵਾਂਗੂ ਕੰਮ ਕਰਾ ਕੇ ਵੀ ਉਹਨੂੰ ਨਹੀਂ ਵੇਖ ਸਕਦੇ ਸਨ, ਗਾਲਾਂ ਨਹੋਰੀਆਂ ਤੇ ਝਿੜਕਾਂ ਨਾਲ ਉਹਦਾ ਦਿਨ ਚੜਦਾ ਸੀ। ਤਾਣੇ ਮੇਨੇ, ਗਾਲਾਂ ਨਹੋੜੀਆਂ ਯਾਨੀ ਤਾਣੇ ਮੇਨੇ ਤੇ ਝਿੜਕਾਂ ਨਾਲ ਉਹਦਾ ਦਿਨ ਚੜਦਾ ਸੀ ਤੇ ਡੰਡੇ ਛੋਟੇ ਤੇ ਚਿੱਤਰਾਂ ਨਾਲ ਸ਼ਾਮ ਪੈਂਦੀ ਸੀ। ਡਾਡਾ ਮਾਰਦਾ ਵੀ ਏ ਤੇ ਰੋਣ ਵੀ ਨਹੀਂ ਦਿੰਦਾ। ਸਜਾਵਲ ਦੀ ਗੋਦੀ ਤੋਂ ਸਿਰ ਚੁੱਕਦਿਆਂ ਹਮੀਦਾ ਨੇ ਆਖਿਆ, ਮੇਰਾ ਦੁੱਖ ਮੇਰੇ ਅਥਰੂ ਵੰਡਾਂਦੇ ਰਹੇ ਨੇ। ਜਦੋਂ ਇਹ ਵੀ ਰੁਸ ਪਏ ਤੇ ਨਜਾਤ ਦਾ ਮੈਂ ਇੱਕੋ ਹੀ ਰਾਹ ਲੱਭਾ। ਨਜਾਤ ਦਾ ਮਤਲਬ ਮੁਕਤੀ, ਆਪਣੇ ਆਪ ਤੋਂ ਛੁਟਕਾਰਾ, ਜਿਹੜੀਆਂ ਦੁੱਖਾਂ ਤਕਲੀਫਾਂ ਤੋਂ ਜਿਹੜਾ ਛੁਟਕਾਰਾ ਸੀ, ਉਸ ਨੇ ਉਹਦੇ ਕੋਲੋਂ ਆਪਣੀ ਜਾਨ ਛੁਡਾਉਣੀ ਚਾਹੀ। ਮੈਂ ਉਸ ਤੇ ਤੁਰ ਪਈ ਪਰ ਸਜਾਵਲ ਉਹ ਰਾਹ ਤੋਂ ਡੱਕ ਕੇ ਖਲੋ ਗਿਆ। ਪਰ ਸਜਾਵਲ ਉਹ ਰਾਹ ਤੂੰ ਡੱਕ ਕੇ ਖਲੋ ਗਿਆ ਕਿ ਉਹ ਤੂੰ ਮੇਰਾ ਰਾਹ ਡੱਕ ਲਿਆ, ਮੈਨੂੰ ਮੌਤ ਨਹੀਂ ਆਈ, ਹੁਣ ਦੱਸ ਮੈਂ ਕੀ ਕਰਾਂ। ਅਥਰੂ ਫਿਰ ਉਛਲ ਪਏ ਸਜਾਵਲ ਦੀਆਂ ਅੱਖਾਂ ਵਿੱਚ ਵੀ। ਸਬਰ ਕਰ ਹਮੀਦਾ, ਰੱਬ ਸਿੱਧੀਆਂ ਕਰਨ ਵਾਲਾ ਹੈ, ਸਜਾਵਲ ਨੇ ਗਲੇਡੂ ਭਰ ਕੇ ਆਖਿਆ। ਸਜਾਵਲ ਨੇ ਵੀ ਜਿਵੇਂ ਉਹਦਾ ਦੁੱਖ ਸਮਝ ਲਿਆ, ਜਾਣ ਲਿਆ ਤੇ ਫਿਰ ਜ਼ਰਾ ਸੰਭਲ ਕੇ ਬੋਲਿਆ, ਇਨਸਾਨ ਨੂੰ ਆਪਣਾ ਹੌਸਲਾ ਨਹੀਂ ਹਾਰਨਾ ਚਾਹੀਦਾ, ਅਸਲ ਵਿੱਚ ਦੁੱਖਾਂ ਦਾ ਆਪਣਾ ਕੋਈ ਥਾਂ ਟਿਕਾਣਾ ਨਹੀਂ ਹੁੰਦਾ, ਇਹ ਥਾਂ ਤੇ ਉਹਨਾਂ ਨੂੰ ਜਰਨ ਵਾਲੇ ਦਿੰਦੇ ਨੇ, ਜਰਨ ਵਾਲੇ ਬਰਦਾਸ਼ਤ ਕਰਨ ਵਾਲੇ। ਯਾਨੀ ਕਹਾਣੀ ਦੇ ਵਿੱਚ ਦੁੱਖ ਤਕਲੀਫ ਪਰੇਸ਼ਾਨੀ ਜਿਹੜੀ ਹੈ ਉਹ ਬਿਆਨ ਕੀਤੀ ਗਈ। ਉਹ ਕਹਿੰਦਾ ਕਿ ਸਿਰਫ ਹਮੀਦਾ ਦੀ ਨਹੀਂ, ਇੱਥੇ ਹਰ ਬੰਦਾ ਹੀ ਆਪਣੇ ਦੁੱਖਾਂ ਨਾਲ ਲਈ ਫਿਰਦਾ ਹੈ। ਸਬਰ ਕਰ ਹਮੀਦਾ। ਹਮੀਦਾ ਉੱਠ ਖਲੋਤੀ ਤੇ ਛੇਤੀ ਨਾਲ ਗੜਵਾ ਚੰਗੇਰ ਫੜ ਕੇ ਤੁਰ ਪਈ। ਫਿਰ ਰੁਕੀ ਤੇ ਮੁੜ ਆਖਣ ਲੱਗੀ, ਸਜਾਵਲ ਵੇਖਾਂ ਮੇਰੀਆਂ ਅੱਖਾਂ ਕਿਤੇ ਸੁੱਜੀਆਂ ਹੋਈਆਂ ਤੇ ਨਹੀਂ, ਡਾਡਾ ਮਾਰਦਾ ਹੈ। ਸਜਾਵਲ ਉਹਦੇ ਨੇੜੇ ਹੋ ਗਿਆ ਤੇ ਉਹਦੀਆਂ ਅੱਖਾਂ ਵਿੱਚ ਝਾਂਕਣ ਲੱਗ ਪਿਆ। ਉਹਨੂੰ ਇੰਜ ਲੱਗਾ ਜਿਵੇਂ ਉਹ ਬਹਿਸ਼ਤੀ ਬਾਰੀਆਂ ਵਿੱਚੋਂ ਬਹਿਸ਼ਤ ਦਾ ਨਜ਼ਾਰਾ ਕਰ ਰਿਹਾ ਹੋਵੇ, ਯਾਨੀ ਜਿਵੇਂ ਉਹ ਕਿਸੇ ਜੰਨਤ ਦਾ ਨਜ਼ਾਰਾ ਕਰ ਰਿਹਾ ਹੋਵੇ। ਉਹਦੀ ਇਹ ਤਕਨੀ ਵੇਖ ਕੇ ਹਮੀਦਾ ਸ਼ਰਮਾ ਗਈ। ਤਕਨੀ ਨਜ਼ਰ ਨਿਗਾਹ ਦੇਖਣਾ ਤੇ ਨੀਵੀਂ ਪਾ ਲਈ। ਸਜਾਵਲ ਆਖਣ ਲੱਗਾ, ਚਿੰਤਾ ਨਾ ਕਰ, ਯਾਨੀ ਫਿਕਰ ਨਾ ਕਰ, ਪਰੇਸ਼ਾਨ ਨਾ ਹੋ, ਹਮੀਦਾ ਰੱਬ ਸਿੱਧੀਆਂ ਕਰ ਦੇਗਾ। ਉਹ ਚਲੀ ਗਈ, ਯਾਨੀ ਉਹਨੂੰ ਹਮੀਦਾ ਨੂੰ ਤਸੱਲੀ ਦਿੱਤੀ ਕਿ ਸਭ ਹਾਲਾਤ ਜਿਹੜੇ ਨੇ ਉਹ ਬਿਹਤਰ ਹੋ ਜਾਣਗੇ। ਇੱਥੇ ਕਹਾਣੀ ਦੇ ਵਿੱਚ ਰੁਮਾਨਵੀਪਨ ਸ਼ੁਰੂ ਤੋਂ ਹੀ ਅੰਦਾਜ਼ਾ ਹੋ ਗਿਆ ਸੀ, ਲੇਕਿਨ ਇੱਥੇ ਆ ਕੇ ਇਹ ਰੁਮਾਨਵੀਅਤ ਜਿਹੜੀ ਹੈ ਅਰੂਜ ਤੇ ਚਲੀ ਜਾਂਦੀ। ਜਜ਼ਬਾਤ ਨਗਾਰੀ ਯਾਨੀ ਮਰਦ ਤੇ ਔਰਤ ਦੀ ਜਿਹੜੀ ਨਫਸੀਆਤੀ ਅਕਾਸੀ ਦੇ ਨਾਲ ਨਾਲ ਜਿਹੜੀ ਜਜ਼ਬਾਤ ਨਗਾਰੀ ਉਹ ਵੀ ਅਰੂਜ ਤੇ ਰੁਮਾਨਵੀ ਅੰਦਾਜ਼ ਦੀ ਕਹਾਣੀ ਹੈ। ਔਰ ਇੱਥੇ ਆ ਕੇ ਕਹਾਣੀਕਾਰ ਦੀ ਬੜੀ ਖੂਬਸੂਰਤ ਜਿਹੜਾ ਮੁੱਢ ਹੈ, ਖੂਬਸੂਰਤ ਉਹਦਾ ਬਿਆਨਨ ਹੈ, ਪਰ ਇੱਥੇ ਅਖੀਰ ਤੇ ਆ ਕੇ ਉਹਦਾ ਜਿਹੜਾ ਇਖਤਤਾਮ ਹੈ ਉਹ ਸਾਰਿਆਂ ਨੂੰ ਕੀ ਹੋਏਗਾ ਜਿਹੜਾ ਪਤਾ ਚੱਲ ਜਾਂਦਾ, ਪਰ ਅਖੀਰ ਤੇ ਕੀ ਹੋਏਗਾ ਉਹ ਅਸੀਂ ਉਹ ਦੇਖਦੇ ਹਾਂ ਕਿ ਇੱਕ ਰਵਾਇਤੀ ਇਖਤਤਾਮ ਉਹਨਾਂ ਨੇ ਕੀਤਾ ਜਾਂ ਗੈਰ ਰਵਾਇਤੀ ਇਖਤਤਾਮ ਕੀਤਾ ਹੈ। ਸਜਾਵਲ ਕਿੰਨਾ ਚਿਰ ਉਹਨਾਂ ਪੈਰਾਂ ਤੇ ਹਮੀਦਾਂ ਤੇ ਉਹਦੇ ਦੁੱਖਾਂ ਬਾਰੇ ਸੋਚਦਾ ਰਿਹਾ। ਉਹਦੇ ਸਿਰ ਵਿੱਚ ਠੁੱਕਾ ਕਿਲ ਨਿਕਲ ਤੇ ਗਿਆ ਸੀ, ਪਰ ਉਹਦੀ ਟੀਸ, ਦਰਦ, ਤਕਲੀਫ, ਤੜਪ ਅਜੇ ਵੀ ਉਹਨੂੰ ਮਹਿਸੂਸ ਹੋ ਰਹੀ ਸੀ। ਜਿਹਦੇ ਉਪਾਅ ਲਈ ਉਸ ਇੱਕ ਫੈਸਲਾ ਕੀਤਾ, ਉਪਾਅ ਇਲਾਜ ਉਹਦਾ ਹੱਲ, ਕਹਿੰਦਾ ਕਿ ਜਿਹੜੇ ਉਹਨੇ ਤਕਲੀਫਾਂ ਪਰੇਸ਼ਾਨੀਆਂ ਉਹਦਾ ਹੱਲ ਜਿਹੜਾ ਉਸਨੇ ਸੋਚਿਆ। ਇੱਥੋਂ ਅੰਦਾਜ਼ਾ ਹੋ ਜਾਂਦਾ ਹੈ ਕਿ ਉਸ ਦਾ ਇਸ ਕਹਾਣੀ ਦਾ ਅੰਦਾਜ਼ ਇੱਕ ਰਵਾਇਤੀ ਕਹਾਣੀ ਔਰ ਰਵਾਇਤ ਦੇ ਨਾਲ ਤੁਰਦੀ ਹੋਈ ਕਹਾਣੀ, ਪਰ ਇਹਦੇ ਵਿੱਚ ਉਹਨਾਂ ਨੇ ਜਦੀਦ ਜਿਹੜੀ ਤਕਨੀਕ ਜਿਹੜੀ ਵਰਤੀ ਉਹ ਵੱਖ ਵੱਖ ਕਿਰਦਾਰ ਲਿਆਂਦੇ, ਵੱਖ ਵੱਖ ਸੋਚਾਂ ਜਿਹੜੀਆਂ ਦਿੱਤੀਆਂ ਤੇ ਫਿਰ ਕਿਰਦਾਰਾਂ ਦੇ ਅੰਦਰ ਚਾਤ ਨੂੰ ਉਹਨਾਂ ਨੇ ਕਿਤੇ ਖੁਦ ਕਲਾਮੀ ਨਾਲ ਬਿਆਨ ਕੀਤਾ ਤੇ ਕਿਧਰੇ ਪੁਰਾਣੇ ਵਾਕਿਆਤ, ਪੁਰਾਣੇ ਦਾਸਤਾਨ ਜਿਹੜੀ ਹੈ ਹਮੀਦਾ ਨੇ ਆਪਣੇ ਨਾਲ ਬੀਤੀ ਜਿਹੜੀ ਗੱਲ ਜਿਹੜੀ ਉਹ ਬਿਆਨ ਕਰਕੇ ਦੱਸੀ, ਫਿਰ ਉਹਦੇ ਨਾਲ ਕਿਰਦਾਰਾਂ ਦੀ ਹੋਰ ਜਿਹੜੀ ਵਜ਼ਾਹਤ ਜਿਹੜੀ ਹੁੰਦੀ ਗਈ।
ਜਿਹਦੇ ਉਪਾਲ ਹੀ ਉਸ ਇੱਕ ਫੈਸਲਾ ਕੀਤਾ। ਦੂਜੇ ਦਿਨ ਆਪਣੀ ਮਾਂ ਨੂੰ ਹਮੀਦਾ ਦੇ ਭਰਾ ਕੋਲ ਕੱਲ ਕੇ ਹਮੀਦਾ ਨੂੰ ਮੰਗ ਲਿਆ, ਯਾਨੀ ਉਸਦਾ ਰਿਸ਼ਤਾ ਮੰਗ ਲਿਆ। ਹਮੀਦਾ ਦੇ ਭਰਾ ਨੇ ਹਮੀਦਾ ਨੂੰ ਇੱਕ ਫਿੱਕਾ ਖਰਬੂਜ਼ਾ ਸਮਝ ਕੇ ਚੌਧਰੀਆਂ ਦੇ ਮੱਥੇ ਮੜ ਦਿੱਤਾ, ਦੇ ਦਿੱਤਾ। ਯਾਨੀ ਹੁਣ ਤੁਸੀਂ ਇੱਥੇ ਕਹਾਣੀ ਦੇ ਅਖੀਰ ਤੇ ਤੁਹਾਨੂੰ ਪਤਾ ਚੱਲਦਾ ਕਿ ਸਜਾਵਲ ਜਿਹੜਾ ਉਹ ਆਮ ਘਰ ਦਾ ਨਹੀਂ ਬਲਕਿ ਚੌਧਰੀਆਂ ਦੇ ਘਰ ਦਾ ਪੁੱਤਰ ਹੈ। ਪਰ ਇਹਦੀ ਮਿਠਾਸ ਤੇ ਸਜਾਵਲ ਹੀ ਜਾਂਦਾ ਸੀ ਕਿ ਜਿਹੜੇ ਉਹਨਾਂ ਨੇ ਫਿੱਕਾ ਖਰਬੂਜ਼ਾ ਸਮਝ ਕੇ ਹਮੀਦਾ ਨੂੰ ਦੇ ਦਿੱਤਾ ਸੀ, ਪਰ ਉਹਦਾ ਜਿਹੜਾ ਪਿਆਰ ਮੁਹੱਬਤ ਜਜ਼ਬਾਤ ਦਾ ਜਿਹੜਾ ਤਾਲੁਕ ਸੀ ਉਹ ਸਿਰਫ ਸਜਾਵਲ ਨੂੰ ਪਤਾ ਸੀ ਤੇ ਉਸ ਤੋਂ ਇਲਾਵਾ ਹੋਰ ਕਿਸੇ ਨੂੰ ਨਹੀਂ ਸੀ ਪਤਾ। ਕਹਾਣੀ ਸਿੱਧੇ ਸਾਦੇ ਅੰਦਾਜ਼ ਨਾਲ ਬਿਆਨ ਕੀਤੀ ਗਈ ਹੈ। ਰੈਤਲ ਦੀ ਅਕਾਸੀ ਵੀ ਹੈ, ਮੁਆਸ਼ਰਤੀ ਸੂਝ ਬੂਝ ਵੀ ਹੈ, ਔਰ ਅੰਦਰ ਦੇ ਜਿਹੜੇ ਦੁੱਖ ਨੇ, ਜਿਹੜੇ ਐਸੇ ਕਿਰਦਾਰਾਂ ਦੀ ਕਹਾਣੀ ਹੈ ਜਿਹੜੇ ਆਪਣੇ ਅੰਦਰ ਦੇ ਦੁੱਖ ਨਾਲ ਜੀ ਰਹੇ ਨੇ, ਔਰ ਕੁਝ ਕਿਰਦਾਰ ਤੇ ਹਮੀਦਾ ਵਾਂਗੂ ਸਜਾਵਲ ਬਚਾ ਲੈਂਦੇ ਨੇ, ਪਰ ਕੁਝ ਕਿਰਦਾਰ ਆਪਣੇ ਐਸੀ ਦੁੱਖਾਂ, ਐਸੀ ਤਕਲੀਫਾਂ, ਐਸੀ ਪਰੇਸ਼ਾਨੀਆਂ ਦੇ ਨਾਲ ਹਮੇਸ਼ਾ ਹਮੇਸ਼ਾ ਲਈ ਅਗਲੇ ਜਹਾਨ ਅਪੜ ਜਾਂਦੇ ਨੇ। ਕਹਾਣੀ ਦੀ ਜਿਹੜੀ ਬੁਨਤਰ ਹੈ ਉਹ ਬੜੀ ਸੋਹਣੀ ਹੈ, ਔਰ ਨਾਲ ਜਿਹੜੀ ਪੜ੍ਹਨ ਵਾਲੇ ਦੇ ਉੱਤੇ ਇੱਕ ਚੰਗਾ ਤਾਸੁਰ ਜਿਹੜਾ ਹੈ ਇਹ ਛੱਡਦੀ ਹੈ।